ਸਰਕਾਰਾਂ ਦੀਆਂ ਨੀਤੀਆਂ ਜ਼ਮੀਨੀ ਪੱਧਰ ਤੇ ਕਿੰਨੀਆਂ ਕਾਰਗਰ ਹੁੰਦੀਆਂ ਨੇ ਇਸ ਦੀ ਇੱਕ ਮਿਸਾਲ ਜ਼ਿਲ੍ਹਾ ਤਰਨਤਾਰਨ ਨੇੜੇ ਪਿੰਡ ਪਲਾਸੌਰ ਤੋਂ ਸਾਹਮਣੇ ਆਈ ਹੈ। ਇਹ ਬੱਚਾ ਗੁਬਾਰੇ ਵੇਚ ਕੇ ਆਪਣੇ ਨਾਨਕੇ ਪਰਿਵਾਰ 'ਚ ਗੁਜ਼ਾਰਾ ਕਰ ਰਿਹਾ ਹੈ। 12 ਸਾਲ ਦੇ ਇਸ ਬੱਚੇ ਪਰਨੇਸ਼ ਸਿੰਘ ਦੇ ਸਰ ਤੋਂ ਰੱਬ ਨੇ ਪਿਓ ਦਾ ਸਾਇਆ ਚੁੱਕ ਲਿਆ ਤੇ ਮਾਂ ਦਾ ਨਾਨਕਾ ਨੇ ਦੂਜਾ ਵਿਆਹ ਕਰ ਦਿੱਤਾ ਤੇ ਬੱਚਿਆਂ ਦੇ ਹਿੱਸੇ ਆਈ ਮਜ਼ਦੂਰੀ। ਪਰਨੇਸ਼ ਸਿੰਘ ਰੋਜ਼ਾਨਾ ਵੱਖ ਵੱਖ ਬਾਜ਼ਾਰਾਂ 'ਚ ਗੁਬਾਰੇ ਵੇਚਦਾ ਹੈ, ਜਦਕਿ ਉਸਦਾ ਭਰਾ ਇੱਕ ਢਾਬੇ ਤੇ ਭਾਂਡੇ ਸਾਫ਼ ਕਰਕੇ ਆਪਣੇ ਪਰਿਵਾਰ ਦੀ ਮਦਦ ਕਰ ਰਿਹਾ ਹੈ। ਕਿਸਮਤ ਦੇ ਰੰਗ ਵੇਖੋ, ਇਹਨਾਂ ਬੱਚਿਆਂ ਦਾ ਨਾਨਾ ਵੀ ਮੰਜੇ ਤੇ ਪਿਆ ਤੇ ਨਾਨੀ ਵੀ ਬਿਮਾਰ ਰਹਿੰਦੀ ਹੈ, ਜਿਸ ਕਰਕੇ ਘਰ ਦੇ ਗੁਜ਼ਾਰੇ ਦੇ ਲਈ ਇਹਨਾਂ ਦੋਵੇਂ ਬੱਚਿਆਂ ਨੂੰ ਹੀ ਮਿਹਨਤ ਮਜ਼ਦੂਰੀ ਕਰਨੀ ਪੈਂਦੀ ਹੈ, ਜਦਕਿ ਇਹ ਉਮਰ ਇਹਨਾਂ ਦੀ ਪੜ੍ਹਨ ਲਿਖਣ ਦੀ ਹੈ। ਸਿੰਘ ਡੈਡੀ ਡੈਡੀ ਦਾ ਨਾਮ ਦਲੀਪ ਸਿੰਘ ਅਤੇ ਕੁਛ ਮਹੀਨੇ ਪਹਿਲਾਂ ਮੌਤ ਹੋ ਗਈ ਡੈਡੀ ਦੀ ਅਤੇ ਫਿਰ ਆਪਾਂ ਨਾਨਕੇ ਆ ਗਏ। ਨਾਨਕੇ ਨਾਨਾ ਆਉਂਦੇ ਕਿ ਵਿਆਹ ਕਰਾ ਦਿਉ ਹੈਂ ਅਤੇ ਫਿਰ ਨਾਨੇ ਨੂੰ ਬਿਮਾਰੀ ਗਈ, ਪਲਸ ਪਿਆ ਉਹਨਾਂ ਨੂੰ ਹੈਂ ਅਤੇ ਨਾਨੀ ਤੋਂ ਕੰਮ ਨਹੀਂ ਕਰਿਆ ਜਾਂਦਾ ਅਤੇ ਘਰ ਦਾ ਹੀ ਕੰਮ ਕਰਦੀ ਨਾਨੀ। ਬਸ ਉਹ ਨਾਨਾ ਆਉਂਦੇ ਆਪੇ ਕਮਾਓ ਅਤੇ ਆਪੇ ਖਾਓ। ਅਤੇ ਮੇਰਾ ਇੱਕ ਵੱਡਾ ਭਰਾ ਉਹ ਹਲਵਾਈ ਦੀ ਦੁਕਾਨ 'ਤੇ ਆ, ਭਾਂਡੇ ਭੁੰਡੇ ਮਾਂਜ ਕੇ ਉਹ ਕਮਾ ਲੈਂਦਾ ਵਾ, ਉਹਦੇ ਕਰਕੇ ਘਰ ਚੱਲ ਜਾਂਦਾ, ਆਟਾ ਪਾਣੀ ਆ ਜਾਂਦਾ ਅਤੇ ਮੈਂ ਭੁਗਾਨੇ ਵੇਚਦਾ ਵਾਂ। ਮੈਂ 10 ਵੇਚ ਲੈਂਦਾ, 50 ਰੁਪਏ ਮੈਨੂੰ ਬਚਦੇ, 50 ਰੁਪਏ ਭੁਗਾਨੇ ਦੇ। ਪੜ੍ਹਦਾ ਹੀ ਪਹਿਲਾਂ ਹੁਣ ਬੰਦ ਹੋ ਗਿਆ ਨਾ, ਲੋਕਡਾਊਨ ਹੋ ਗਿਆ ਅਤੇ ਹੁਣ ਨਹੀਂ ਪੜ੍ਹਦਾ। ਮੈਂ ਸਰਕਾਰ ਤੋਂ ਮੰਗਦਾ ਕਿ ਮੈਨੂੰ ਪੈਨਸ਼ਨ ਲਾ ਦੇ ਸਰਕਾਰ ਜੀ ਅਤੇ ਮੈਂ ਦੇਸ਼ ਵਾਸਤੇ ਕੁਛ ਕਰ ਸਕਾਂ।